ਘੱਟ ਝਾੜ ਨੇ ਕਿਸਾਨਾਂ ਨੂੰ ਨਿਰਾਸ਼ ਕੀਤਾ ਹੈ। ਪ੍ਰਤੀ ਏਕੜ ਕਿਸਾਨਾਂ ਨੂੰ ਕਰੀਬ 10 ਤੋਂ 15 ਹਜ਼ਾਰ ਦਾ ਨੁਕਸਾਨ ਹੋਇਆ ਹੈ। ਅਜਿਹੇ ਦੇ ਵਿੱਚ ਕਿਸਾਨਾਂ ਨੇ ਸਰਕਾਰ ਤੋਂ ਮਦਦ ਦੀ ਗੁਹਾਰ ਲਾਈ ਹੈ। ਖਰੜ ਅਤੇ ਸੰਗਰੂਰ ਤੋਂ ਰਿਪੋਰਟ ਵੇਖਦੇ ਹਾਂ। किसान फिर निराश ते हताश ने, कारण कई महीनियां दी सख्त मेहनत बाद कटी कणक दी फसल दा उम्मीद मुताबक झाड़ नहीं निकले। तस्वीरां खरड़ अनाज मंडी दियां ने, इत्थे सैकड़े किसान कणक दी फसल लेके पहुंचे ने, पर सारे ही लगभग किस्मत नु कोस रहे ने। पिंड रंगियां तो खरड़ मंडी च कणक लेके पहुंचे सुखपाल सिंह मुताबक करीब 10 क्विंटल कणक घट निकली है। सुखपाल सिंह ने सरकार तो प्रति एकड़ दे हिसाब नाल 10,000 रुपए दा मुआवजा मंगया। 25 किले बीजे थे जी, पर झाड़ था पिछले साल गए थे 10 क्विंटल का फर्क पै गया जी। अच्छा। पर किले दा। हाँ जी, ये झाड़ कुछ था बरसात की वजह करके जी, बरसात वध पैगी ते क्यों गर्मी वध पैगी मार्च के महीने के। मुआवजा घटो घट था जी, नहीं ज्यादा खर्चा तो मुड़ना चाहिए, 10,000 रुपए पर एकड़ मिलना चाहिए जी। किसान अमरीक सिंह दसदे ने कि उन्हें 5-6 गलियां च कणक बीजी सी, झाड़ प्रति एकड़ सिर्फ 5 तो 7 क्विंटल ही निकले। करीब 60-65 साल दे अमरीक सिंह कहंदे ने कि उन्हें अपनी जिंदगी च इन्ना घट झाड़ कदे नहीं वेख्या। 5-6 किले एकड़ हैगी सी जमीन। हां जी, किन्ने कणक निकली आज तुहाडी? कणक ते बस ओही 5-7 क्विंटल एकड़ दी है जी। हां जी, झाड़ इन्ना घट गया, वजह की लगदी है तुहानू? वजह तो मीह करके, कुछ हनेरियां भी चलिया, मीह भी पए है, ते बाद च मार्च विच गर्मी दा भी सीजन, गर्मी बहुत हो गई सी, इस करके झाड़ घटिया जी। जिन्हें पानी ला तो उन्हें बिलकुल ही सुक गई बाद जी। नहीं जी, पिछले साल तो 19-20 क्विंटल, 20-21 तक भी एकड़ का झाड़ रहा जी। ऐतकी तो बिलकुल बस अद्धो अद्ध भी नहीं है जी, 20-21 क्विंटल निकलने चाहिए जी। हाँ जी, ऐतकी कितना निकल? ऐतकी तो मेरे ख्याल 10-12 मसा हो गए जी, 10 भी हो गए ने। कुछ ना कुछ मुआवजा सानू मिलना चाहिए, घटो घट 10-12 हजार रुपया किले प्रति एकड़ मिलना चाहिए जी। पिंड रायपुर के किसान हरजिंदर सिंह ने तकरीबन 4 किलियां च कणक कटी है, झाड़ सिर्फ 6 तो 7 क्विंटल ही निकले। अजिहे च फसल नु पालन ते हुए खर्च नु हरजिंदर सिंह तो सुनो। 13 सानू दा सानू रेह दा थैला मिलदा डाए दा जी, 275 नु मिलदा सानू यूरिया दा, फिर दवाई होगी जी, उसके बाद सानू 11 सानू 12 सानू थैली कणक दी मिलदी है जिहड़ी असीं बीज पाउने आ, बाकी स्प्रे होगी जी। ਪਹਿਲੀ ਵਾਰ ਦੇਖਿਆ ਜੀ, ਇਤਨਾ ਝਾੜ ਕੱਢਦਾ ਨਹੀਂ ਅੱਜ ਤੱਕ, ਝਾੜ ਕੋਈ ਨਹੀਂ ਕੱਢਿਆ ਜੀ, ਕਿਸਕਾ ਮਤਲਬ ਖਰਚਾ ਵੀ ਪੂਰਾ ਨਹੀਂ ਹੋ ਰਿਹਾ। 8-10 ਹਜ਼ਾਰ ਰੁਪਇਆ 10,000 ਦੇ ਘੱਟ ਖਰਚਾ ਹੋ ਰਿਹਾ ਜੀ ਹਰੇਕ ਫਸਲ ਦਾ। ਹਾਂਜੀ, ਸਾਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ, 10,000 ਕਿੱਲੇ ਪੱਠਾ ਘੱਟੋ ਘੱਟ ਮਿਲਣਾ ਚਾਹੀਦਾ, ਤਾਂ ਸਾਡਾ ਖਰਚਾ ਪੂਰਾ ਹੋਊਗਾ ਜ਼ਿਆਦਾ ਜੀ। ਘੱਟ ਝਾੜ ਤੋਂ ਆੜਤੀਆ ਵਰਗ ਵੀ ਨਿਰਾਸ਼ ਹੈ, ਕਿਉਂਕਿ ਅਜਿਹੇ ਚ ਉਹਨਾਂ ਤੇ ਵੀ ਸਿੱਧਾ ਅਸਰ ਪਵੇਗਾ। ਇਹ ਜ਼ਿੰਮੇਦਾਰ ਖੁਸ਼ਹਾਲ ਹੈ, ਤਾਂ ਆੜਤੀ ਖੁਸ਼ਹਾਲ, ਤਾਂ ਹੀ ਪੰਜਾਬ ਖੁਸ਼ਹਾਲ ਹੈ ਜੀ। करीब 125 बिगे की खेती कर रहे संगरूर दे किसान अमरीक सिंह मुताबक उसनु लगभग 3 लाख तक का नुकसान हुआ है। ठेके ते खेती करन वाले किसानों का नुकसान इस तो किते वध है। मैं लालो 125 बिगे की कर रहा, मेनू कोई 150 क्विंटल दे लगभग नुकसान झलना पै रहा है, यानी कि 3 लाख का नुकसान सिद्धम सीधा घट्टो घट हो। खर्चा वाधा है स्प्रेहां ते, क्यों गुल्ली डंडा नहीं मरिया, गुल्ली 3-3 हज़ार चार स्प्रेह हो गई, फिर मैगनी दी स्प्रेह मौसम ने सैट नहीं आती गई, खर्चा बढ़ गया लेकिन झाड़ घट गया। इस करके जिहड़े किसानां ने हुण साडे चलो आपदी सी, जिहड़े किसानां ने ठेके ते लैके 60-70 हज़ार नूं ठेके ते लई हैगी, भी उहनां दा बेचारां दा बहुत नुकसान ज्यादा हैगा। संगरूर दे इक होर किसान अमरीक सिंह सारा काम हत्थी करदे ने। जमीन घट होण कारण अते खर्चे वधन कारण अमरीक सिंह कई सालां तों हत्थी खेती करदे ने, यानी महंगी मशीनरी दी वरतों घट कीती जांदी है। अमरीक सिंह दसदे ने कि इन्ने सर्फे बाद भी कुछ नहीं बचिया। 8 एकड़ दी खेती करदे आ, इहदे विच झाड़ जी घट्टो-घट्ट 15,000 रुपया नुकसान है, ते तुसीं आप लो नाले वढ़न दित्ते तूड़ी दे मारे वढ रहे आ। हांजी, ट्रैक्टर
ਏਕੜ ਮਗਰ ਬਾਕੀ ਆਪਾਂ ਹਿਸਾਬ ਲਾਈਏ ਵੀ ਏਕੜ ਦੇ ਵਿੱਚ ਦਾਣਾ ਕਢਾਈ ਦਾ ਹਾਂਜੀ ਕਿੰਨਾ ਖਰਚ ਪੈ ਰਿਹਾ ਏਕੜ ਦੇ ਉੱਪਰ ਇਹਦੇ ਵਿੱਚ ਕੋਈ ਜੀ ਹਿਸਾਬ ਲਾ ਤੂੰ ਸਾਡੇ ਵਢਾਈ ਕੋਈ ਤਾਂ 6-7 ਹਜ਼ਾਰ ਏਕੜ ਮਗਰ ਪਈ ਹੈ। किसान भगवंत सिंह मुताबिक गर्मी ही नहीं बेमौसमी मी ने भी नुकसान पहुंचाया। पहला पारी मी कारण कई कई हफ्ते पानी कणक च खड़ा रहा, दूजा खीर ते पई गर्मी ने नुकसान पहुंचाया। जेडी कणक पहला जदों बीजी है उदों पानी दे गए सही पत्त नाल, मी पैण तो पहला ओ बत्त आ गई कणक, ओ कणक दा नकाल हैगा 1 क्विंटल घट। ਜਿਹੜੇ ਮੀਂਹ ਦੇ ਵਿੱਚ ਆ ਗਏ ਉਹਨਾਂ ਦਾ 2 ਕੁਇੰਟਲ ਨਿਕਾਲ ਘੱਟਿਆ ਪਿਛਲੇ ਸਾਲ ਨੂੰ, ਸਾਡਾ ਖੁਦ ਆਪਦਾ 2 ਕੁਇੰਟਲ ਨਿਕਾਲ ਘੱਟਿਆ ਵਿੱਕੇ ਮਗਰ। ਬਹੁਤ ਬੁਰਾ ਹਾਲ ਹੈ ਕਿਸਾਨ ਦਾ। ਬਾਕੀ ਜਿਹੜਾ ਠੇਕੇ 'ਤੇ ਲੋਕ ਜ਼ਮੀਨਾਂ ਲਈਆਂ ਹੋਈਆਂ ਨੇ ਪਿਛਲੇ ਸਾਲ ਦੀਆਂ ਜਾਂ ਐਤਕੀ ਮੂਹਰਲੇ ਸਾਲ ਵਾਸਤੇ, ਉਹ ਵੀ ਲੋਕ ਕੋਲ ਛੱਡ ਰਹੇ ਨੇ ਕਿ ਐਤਕੀ ਘਾਟਾ ਪੈ ਗਿਆ, ਅੱਗੇ ਆਪਣਾ ਕੀ ਹਾਲ ਹੋਊਗਾ। ਆਹ ਹਾਲ ਹੈ ਕਿਸਾਨ ਦਾ। ਮੰਡੀਆਂ 'ਚ ਕਣਕ ਬਹੁਤ ਘੱਟ ਆ ਰਿਹਾ। 4 ਜੇ ਪਿਛਲੇ ਸਾਲ ਜਿਹੜੀ ਮੰਡੀ 'ਚ 1 ਲੱਖ ਕੱਟਾ ਆਇਆ ਤਾਂ ਉੱਥੇ 75,000 ਕੱਟਾ ਮਸਾ ਆਏਗਾ। ਸੰਗਰੂਰ ਦੇ ਕਿਸਾਨ ਧਰਮਜੀਤ ਸਿੰਘ ਨੇ ਕਰੀਬ 13 ਕਿੱਲੇ ਠੇਕੇ ਤੇ ਲਏ ਸਨ। ਝਾੜ ਘੱਟ ਨਿਕਲਣ ਕਾਰਨ ਖਰਚਾ ਵੀ ਪੂਰਾ ਨਹੀਂ ਹੋ ਰਿਹਾ। ਇਹ ਤਕਰੀਬਨ ਅਸੀਂ 25 ਏਕੜ ਦੀ ਖੇਤੀ ਕਰਦੇ ਹਾਂ ਜੀ। 12-13 ਕਿੱਲੇ ਸਾਡੇ ਕੋਲ ਆਪਦੇ ਨੇ, ਖੁਦ ਦੇ ਨੇ, 12-13 ਕਿੱਲੇ ਠੇਕੇ ਦੇ ਨੇ ਜੀ। ਤੁਸੀਂ ਦੇਖ ਲਓ ਵੀ ਪਿਛਲੇ ਸਾਲ ਨੂੰ 5-6 ਕੁਇੰਟਲ ਪ੍ਰਤੀ ਏਕੜ ਜੀ ਝਾੜ ਘੱਟ ਹੈ ਜੀ। ਦਾਣਾ ਡੈਮੇਜ ਬਹੁਤ ਹੈ ਜੀ। ਮੰਨ ਕੇ ਚਲੋ ਵੀ 12-15 ਹਜ਼ਾਰ ਰੁਪਇਆ ਪ੍ਰਤੀ ਏਕੜ ਆਮ ਜ਼ਿਮੀਦਾਰ ਨੂੰ ਨੁਕਸਾਨ ਹੈ ਜੀ। ਜਿਹੜੀ ਕਣਕ ਬਾਰਿਸ਼ ਦੇ ਵਿੱਚ ਆ ਗਈ ਜੀ ਉਹ 20-25 ਹਜ਼ਾਰ ਰੁਪਇਆ ਨੁਕਸਾਨ ਆ ਜੀ ਪ੍ਰਤੀ ਏਕੜ ਦਾ ਜੀ। ਅਸੀਂ ਤਾਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ, ਪੰਜਾਬ ਸਰਕਾਰ ਤੋਂ, ਸਰਦਾਰ ਭਗਵੰਤ ਸਿੰਘ ਮਾਨ ਤੋਂ, ਵੀ ਕਿਸਾਨਾਂ ਨੂੰ ਕੋਈ ਬੋਨਸ ਵਗੈਰਾ ਲੈ ਕੇ ਉਹਨਾਂ ਦੀ ਭਰਪਾਈ ਕੀਤੀ ਜਾਵੇ ਤਾਂ ਜੋ ਕਿਸਾਨ ਨੇ ਜਿਹੜੇ ਉਹ ਖੁਦਕੁਸ਼ੀ ਕਰਨ ਤੋਂ ਰੁਕ ਸਕਣ। ਨਹੀਂ ਇਸ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਹਿਸਾਬ ਨਾਲ ਅੱਜ ਫਸਲ ਦਾ ਝਾੜ ਘੱਟ ਹੈ ਜੀ, ਤਾਂ ਤੁਹਾਨੂੰ ਆਪਾਂ ਤਾਂ ਕਹਿੰਦੇ ਵੀ ਨਾ ਹੋਵੇ, ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨਾਂ ਦੀ ਖੁਦਕੁਸ਼ੀ ਵੱਧ ਸਕਦੀ ਹੈ ਜੀ। ਖੁਦਕੁਸ਼ੀ ਦੇ ਖਦਸ਼ੇ ਗੰਭੀਰ ਨੇ। ਸੂਬੇ 'ਚ ਕਿਸਾਨ ਖੁਦਕੁਸ਼ੀਆਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ ਕਿਉਂਕਿ ਕਿਸਾਨ ਕਰਜ਼ੇ ਹੇਠ ਦਬ ਰਿਹਾ। ਜਿਸ ਤਰ੍ਹਾਂ ਮੈਂ 200 ਵਿਘੇ ਦੀ ਖੇਤੀ ਕਰਦਾ, ਮੈਨੂੰ 5-30 ਲੱਖ ਰੁਪਏ ਦਾ ਲੌਸ ਹੈ। ਕਿਸਾਨ ਦੀ ਜਿਹੜੀ ਕਣਕ ਹੈ, ਕਣਕ ਬਿਲਕੁਲ ਮਾਜੂ ਹੈ, ਖਾਣ ਦੇ ਲਾਇਕ ਵੀ ਉਹਨੂੰ ਸਮਝਿਆ ਨਹੀਂ ਜਾ ਸਕਦਾ। ਗਰਮੈਸ਼ ਨੇ ਇੱਕਦਮ ਇੰਨੀ ਕਣਕ ਮਾਜੂ ਪਾ ਤੀ, ਔਰ ਤੁਸੀਂ ਦੇਖ ਲਓ ਫਸਲ ਵਿੱਚ ਕਾਲੀਆਂ ਹੋਈਆਂ ਪਈਆਂ ਨੇ ਕਣਕਾਂ। ਜਿਹੜੇ ਕਿਸਾਨ ਦੀ ਟਰਾਲੀ 25 ਵਿਘਿਆਂ 'ਚੋਂ ਭਰਦੀ ਤੀ, ਉਹ ਅੱਜ 50 ਵਿਘਿਆਂ 'ਚੋਂ ਟਰਾਲੀ ਭਰਦੀ ਹੈ ਕਣਕ ਦੀ। ਕਿਸਾਨਾਂ ਦੇ ਸਾਹ ਸੁੱਕੇ ਪੈ ਰਹੇ ਮੰਡੀ 'ਚ, ਕਿਸਾਨ ਦਾ ਜਾਣ ਨੂੰ ਜੀ ਨਹੀਂ ਕਰਦਾ। ਜੇ 200-225 ਵਿਘੇ ਵਾਹਣ ਮੇਰਾ ਠੇਕੇ 'ਤੇ ਲਿਆ ਹੋਇਆ, ਜਿਹੜਾ ਕਿ ਪਿਛਲੀ ਵਾਰ ਵੀ ਕਿਸਾਨ ਨੂੰ ਜੀਰੀ ਸਾਡੇ ਮੀਂਹ ਦੇ ਵੱਧ ਪੈਣ ਕਾਰਨ ਜੀਰੀ ਵੀ ਤਕਰੀਬਨ 6 ਕੁਇੰਟਲ ਦੀ ਰਹਿ ਗਈ ਤੀ। ਕਣਕ ਦਾ ਇਸ ਵਾਰ 4-2.5-3 ਕੁਇੰਟਲ ਮਸਾ ਰਹਿਣ ਵਾਲਾ, ਜਿਹਦੀ ਕਣਕ ਵਧੀਆ। ਨਹੀਂ 2 ਕੁਇੰਟਲ ਦੀ ਕਣਕ 2.25 ਦੀ ਇੱਥੇ ਚੱਲ ਰਹੀ ਹੈ ਜਿਹੜੀਆਂ ਤੁਲੀਆਂ ਨੇ। ਜਿਹੜਾ ਸਰਕਾਰ ਨੂੰ ਮਾੜਾ ਮੋਟਾ ਕਿਸਾਨ ਕਨੀ ਦੇਖਣਾ ਚਾਹੀਦਾ, ਮੁਆਵਜ਼ਾ ਮੁਆਵਜ਼ਾ ਦੇਣਾ ਚਾਹੀਦਾ ਜਾਂ ਬੋਨਸ ਦੇਣਾ ਚਾਹੀਦਾ। ਨਹੀਂ, ਕਿਸਾਨ ਜਿਹੜਾ 200 ਵਿਘੇ ਖੇਤੀ ਕਰਦਾ ਉਹ ਅੱਜ ਮਾਰਿਆ ਗਿਆ, ਮੁੜ ਕੇ ਉੱਠ ਨਹੀਂ ਸਕਦਾ। ਇੰਨਾ ਝਾੜ ਘਟਣ ਦੇ ਬਾਵਜੂਦ ਮੈਨੂੰ ਤਕਰੀਬਨ 6-7 ਲੱਖ ਰੁਪਏ ਦਾ ਲੌਸ ਹੈ ਕਣਕ 'ਚੋਂ। ਅਜਿਹੇ ਕਾਰਨ ਜੋ ਕਿਸਾਨਾਂ ਤੇ ਭਾਰੀ ਪੈਂਦੇ ਨੇ, ਨਤੀਜਾ ਕਿਸਾਨ ਕਰਜ਼ੇ ਹੇਠ ਦਬ ਜਾਂਦੇ ਨੇ। ਲੋੜ ਹੈ ਸਰਕਾਰਾਂ ਨੂੰ ਕਿਸਾਨਾਂ ਦੀ ਬਾਂਹ ਫੜਨ ਦੀ। ਫਿਲਹਾਲ ਹੁਣ ਸਮਾਂ ਇੱਕ ਬ੍ਰੇਕ ਦਾ, ਤੇ ਬ੍ਰੇਕ ਤੋਂ ਬਾਅਦ ਦੱਸਾਂਗੇ ਕਿਉਂ ਰੁਕੀ ਕਣਕ ਦੀ ਖਰੀਦ।